fun just be done. I have seen enough to call your bluff. Oh, didn't come here for you. Dude, you killing the mood. Oh, you being so rude. Get out of my way. Didn't come here to fight. Carry on with your night. Stay out of my sight. Get out of my way. Didn't come here for you. Dude, you killing the mood. Oh, you being so rude. Get out of my way. Didn't come here to fight. Carry on with your night. Out of my sight. Get out of my way. Should not be hard to understand. Don't wanna be bothered by a man. No need to flex, boy, don't be vexed. Not interested, no way, no thanks. Do you think they're acting confident? Get you in, that's not the point. Acting smooth, but you got no cool. So simple, you just gotta move. Why you've gotta ruin this for us? Spoil the fun, just be done. I have seen enough to call your bluff. Oh, didn't come here for you. Dude, you're killing the mood. Oh, you being so rude. Get out of my way. Didn't come here to fight. Carry on with your night. Just get out of my sight. Get out of my way. Didn't come here for you. Dude, you're killing the mood. Oh, you being so rude. Get out of my way. Didn't come here to fight. Carry on with your night. Out of my sight. Get out of my sight. I've had ਚੀਨ ਨਾਲ ਥੋੜਾ ਹੋਈ ਜਾਂਦੀ ਇਹਦੇ ਨਾਲ ਦੀ ਡੱਬੀ ਵੀ enough of ਲਿਆਂਦੀ your love parade. ਨਾ ਹੀ ਤੇ ਵਿੱਚੇ ਰਹਿ ਗਈ ਬਾਜ ਲਿਆਂਦੀ ਨਹੀਂ ਵਿੱਚ ਕਹਿ ਜੀ ਤੂੰ Didn't come here for you, dude, you're killing the mood. Oh, you being so rude. Get out of my way. Didn't come here to fight. Carry on with your night. Just stay out of my sight. Get out of my way. Didn't come here for you, dude, you're killing the mood. Oh, you being so rude. Get out of my way. Didn't come here to fight. Carry on with your night. Out of my sight. Get out of my way. ਅਗਰ ਦੇ ਪੁਆੜਿਆਂ ਦੇ ਸੋਹਣੇ ਲੱਗਣ ਦੇ ਨਹੀਂ ਬੁਲਾਉਣ ਨਾ ਤੇ ਮੇਰੇ ਕੋਲ ਬੋਲਦਾ ਜਵਾਬ ਲੱਗ ਪੈਂਦੇ ਉਦੋਂ ਨਾ ਕਰ ਇੱਧਰ ਤਾਂ ਬਣ ਗਿਆ ਨਵਾਂ ਕੱਬਣ ਲੱਗ ਪੈਣਾ ਹੁਣ ਹੋਇਆ ਮੇਰਾ ਵਾਲੇ ਨਾ ਇੱਕ ਹੋਰ ਆ ਜੇ ਨਾ ਡੱਬੀ ਲਿਆਉਣੀ ਪੈਣੀ ਹੈ ਗਾਈ ਵੀ ਆਂਦੀ ਹਾਂ ਕੀ ਹੈ ਹੈ ਪੰਜਾਂ ਦੀ ਆਈ ਕਿ 20 ਥੋੜਾ ਇੱਥੇ ਤੇ ਮਾਰਾ ਵੀ ਦੇਰ ਸੇ ਚਲੋ ਇੱਕ ਮਿੰਟ ਮਾਰਦੇ ਪਤਾ ਨਹੀਂ ਮੈਨੂੰ ਕੀ ਪਤਾ ਗਾਹਾਂ ਦੀ ਆਈ ਕਿ ਪੰਜਾਂ ਹੀ ਥੋੜਾ ਇਹ ਬਰਿੰਗ ਦੇ ਉੱਤੇ ਨਾ ਵੱਜੇਗਾ ਮਗਰਾੜ ਤੇ ਵੱਜੇਗਾ ਉਹਦੇ ਤੇ ਵੀ ਉਹਦੇ ਤੇ ਮਾਰਾਂਗੇ ਉਹ ਸਹੀ ਨਹੀਂ ਵੱਜਾ ਪਾਪਾ ਆ ਕਿੰਨੇ ਦੀ ਆਈ ਹੈ 100 ਦੀ ਹਾਂ 100 ਦੀ ਆ ਮਿੱਟੀ ਕਾਦੇ ਲਾਈ ਇੰਨੀ ਓਏ ਤੋਂ ਫੈਵਿਕ ਲਾਈ ਇਹਨੂੰ ਮਾਰਦਾ ਨਹੀਂ ਇਹਨੂੰ ਰਹਿਣ ਦੇ ਮਾਰਨਾ ਪੈਣਾ ਤਾਰੇ ਵੱਜਾ ਪਿਆ ਮਾਰਦੇ ਫਿਰ ਮਾਰਨ ਦਾ ਹੀ ਫਾਇਦਾ ਹੁਣ ਤਾਂ ਕੁੰਡਾ ਨੂੰ ਦੂਜਾ ਪਾ ਦੇਣਾ ਸੀ ਨਹੀਂ ਕੁੰਡੇ ਤੇ ਵੀ ਮਾਰਨ ਵਾਸਤੇ ਤਾਂ ਕਰਕੇ ਤਾਂ ਉਦੋਂ ਮੈਂ ਆਖਿਆ ਕੁੰਡੇ ਕਰਕੇ ਤਾਂ ਵੀ ਚੱਕਿਆਂ ਕਰਕੇ ਤਾਂ ਦੋਵਾਂ ਕਰਕੇ ਆਖਿਆ ਇਹਨੂੰ ਦੇ ਕਾਲਾ ਕਰਾਂਗੇ ਇਹ ਲੱਗ ਹੀ ਜਾਣੀ ਇੱਕ ਹੋਰ ਹਨਾ ਲੱਗਣੀ ਹੈ ਫਿਰ ਤੇ ਡਿਮਾਂਡ ਮਾਰਨੀ ਇਹ ਹੁਣ ਇਹਦੇ ਤੇ ਮਗਰਾੜ ਤੇ ਵੱਜੇਗੀ ਇਹ ਇੱਕ ਚੱਕੇ ਜੋ ਵੀ ਹੋਣੀ ਬਣੀ ਮਾਰਨੀ ਚਲ ਵੇਖੋ ਕਿੰਨਾ ਆਵੇ ਇਧਰੋਂ ਖੜ ਕੇ ਮਾਰ ਕੇ ਏਡਾ ਵਾਹ ਵੇਖਿਆ ਕਿੱਡਾ ਕਾਲਾ ਹਾਂ ਇਹ ਤਾਂ ਜੇ ਮਾਰਨਾ ਆ ਵੇਖਿਆ ਵਾਹ ਕਿੱਡਾ ਕਾਲਾ ਤੁਸੀਂ ਹੱਥ ਨਾਲ ਆਇਆ ਜੇ ਆ ਇੰਡੀਕੇਟਰ ਨਹੀਂ ਪਾਇਆ
ਟੁੱਟਾ ਸਾਰਾ ਕੋਈ ਨਾ ਆ ਇੱਕੋ ਮਿੰਟ ਆ ਸਵੇਰ ਨੂੰ ਖੜਾ ਚੱਕੇ ਜੋਗੀ ਤਾਂ ਹੋਰ ਵੀ ਆਏ ਨਹੀਂ ਤੇ ਆਉਂਦੇ ਜੋਗੀ ਆ ਇਹਦੇ ਤੇ ਪੂਰੀ ਕੁੰਡੇ ਇਹਦੇ ਕਰਦੀ ਆਉਂਦੇ ਤੇ ਰੱਖ ਕੇ ਕੋ ਵੀ ਇੱਥੇ ਕਰਕੇ ਪਰ ਕੁੰਡੇ ਤੇ ਜੰਗਾਲ ਪੱਟਣਾ ਪੈਣਾ ਉਹ ਰੰਗ ਜਾਂ ਪਹਿਲਾਂ ਪੱਟਣਾ ਪੈਣਾ ਮੈਂ ਪਾਪਾ ਦਾ ਡਿੱਗਾ ਪਿਆ ਦਾ ਲੋਕ ਟੁੱਟਾ ਇਹ ਕਹਿੰਦੀ ਨਾਲ ਉਹ ਤੋਂ ਪਸਾਵੇਂ ਟੈਂਪਰੇ ਦੇ ਜਗਾੜ ਨਾਲ ਲੱਗੇਗਾ ਮਗਰਾੜ ਤੇ ਮਾਰ ਕੇ ਵੇਖਾਂ ਕੱਪੜਾ ਮਾਰ ਕੇ ਭਲਾ ਕਿਵੇਂ ਪਹਿਲਾਂ ਕੱਪੜਾ ਮਾਰ ਲਿਆ ਲਵਾਇਆ ਮੋਟਰਸਾਈਕਲ ਤੋਂ ਆ ਕੇ ਤਾਂ ਲਿਆ ਆਹੋ ਫਿਰ ਵੀ ਕੱਟਾ ਆ ਤਾਂ ਜਮਾਂ ਰਿੰਸ ਨੂੰ ਲਾਇਆ ਸੀ ਫੋਨ ਕਿ ਨਹੀਂ ਉਹਦੇ ਲੱਗਣੀ ਆਉਣੀ ਜਿਆਦੀ ਹੋ ਜਾਏਗਾ ਪਰ ਸੱਟ ਲੱਗਣੀ ਜਾ ਤੇ ਫਿਰ ਹੁਣ ਵੱਜਦਾ ਗਿਆ ਹੁਣ ਫਿਰ ਲਾ ਦੇ ਫਿਰ ਵੇਖੀ ਜਾਏਗੀ ਫਿਰ ਉਹਦੇ ਨਾਲ ਮਾਰ ਲੈਂਦਾ ਕੁੰਡੇ ਕਿਉਂ ਮਗਰਾੜ ਹੀ ਪੈੜਾ ਬੜਾ ਲੱਗਦਾ ਉਹਦਾ ਨਿਬੇੜ ਲੈਣ ਪਹਿਲਾਂ ਹੁਣ ਮਗਰਾੜ ਤੇ ਉਹ ਲਾ ਲੈਂਦਾ ਪਹਿਲਾਂ ਕੁੰਡੇ ਨੂੰ ਤਾਂ ਜੰਗਾਲ ਲੱਗਾ ਹੋਇਆ ਇਹ ਲਾ ਕੇ ਮਾਰਨਾ ਸੀ ਕਿਉਂਕਿ ਉਵੇਂ ਹੀ ਫੁੱਟ ਫਿਰ ਬਣ ਜਾਣੇ ਪੁੱਟੀਆਂ ਆਈਆਂ ਜਗਾੜ ਦੀ ਰੇਪੜੀਆਂ ਲੱਗੀਆਂ ਤਾਂ ਹੀ ਕਹਿਣਾ ਵਿਆਹ 'ਚ ਰੇਪੜੀਆਂ ਲਾ ਕੇ ਬਾਕੀ ਵੀ ਲੱਗਣਾ ਇੱਥੇ ਆਪਣੀ ਕੱਪੜਾ ਰੱਖ ਲੈਂਦਾ ਚੀਜ਼ ਲੈ ਕੋਈ ਸਾਫ਼ ਕਰਨ ਨੂੰ ਥੱਲੇ ਉਹੋ ਜਿਹਾ ਕੱਪੜਾ ਦੇਈ ਜਿੰਦੇ ਨਾਲ ਪਤਾ ਹੈ ਬਾਅਦ ਆ ਕੁਝ ਕੱਪੜਾ ਉਹਦੇ ਜਾਮੇ ਨਾਲ ਪੋਚਾ ਪੋਚਾ ਲੈ ਕੋਈ ਕੱਪੜਾ ਉਹੋ ਜਿਹਾ ਗੰਦਾ ਬਿੱਲਾ ਜਿਹਾ ਲੈ ਜਿਵੇਂ ਫਲੱਸ਼ ਸਾਫ਼ ਕਰਨ ਨੂੰ ਜਿਹੜਾ ਉਹ ਪੋਚਾ ਹੈ ਜਾਂ ਕੋਈ ਹੋਰ ਫਰਲਾ ਆ ਮਗਰ ਬੈਠੀ ਨੇ ਮੂੰਹ ਤੇ ਮਾਰੀ ਓਏ ਮਰਾਣਾ ਨੂੰ ਤੁਰੀ ਜਾਏ ਨਹੀਂ ਇਹ ਜ਼ਿਆਦਾ ਨਖਾਰ ਦਿੰਦੀ ਨੋਸ ਲੈ ਕੱਪੜਾ ਲਿਆ ਕਿੱਥੇ ਅੱਪਾ ਨੇ ਵੜ ਕੇ ਭੱਜ ਕੇ ਅੰਦਰ ਨੂੰ ਜਾ ਚੁੱਪਚਾਪ ਕੋਈ ਪੈਟਰੋਲ ਨਾ ਕਰਕੇ ਪੈਟਰੋਲ ਨਾ ਕਰਕੇ ਕਿੰਨੇ ਕਰਤਾ ਇਹ ਥੱਲੇ ਇਹਦੇ ਚੀਜ਼ ਹੀ ਕੋਈ ਰੱਖਣੀ ਸੀ ਜਿਹੜੀ ਇਹਦੇ ਤੇ ਨਾ ਵੱਜਦੀ ਐਵੇਂ ਤਾਂ ਇਹਦੀ ਹੁਣ ਤੱਕ ਦੀ ਕੱਢ ਪੈਟਰੋਲ ਕੱਢ ਆਹ ਇਹਦੀ ਡੰਡ ਲੈ ਗਈ ਹੁਣ ਆ ਪੈਟਰੋਲ ਕੱਢਤਾ ਇਹ ਨਾ ਸਾਫ਼ ਹੋਏ ਨਾ ਮਾਰੇ ਗਿੱਲਾ ਕਰ ਟਾਕੀ ਪੈਟਰੋਲ ਕੱਢ ਕੇ ਇਹਨੂੰ ਛੱਡ ਦੇ ਵੀਡੀਓ ਦੀ ਬੋਲ ਚ ਵੜਿਆ